ਆਪਣੀਆਂ ਬੇਟੀਆਂ ਨੂੰ ਮਹਿੰਗੇ ਤੋਂ ਮਹਿੰਗਾ ਸੂਟ ਪਵਾਉਣਾ, ਮਹਿੰਗੀ ਤੋਂ ਮਹਿੰਗੀ ਤਲੀਮ, ਮਹਿੰਗੀ ਤੋਂ ਮਹਿੰਗੀ ਜੁੱਤੀ। ਬੇਟਾ ਬੈਠ ਜਾ ਪਲੀਜ਼, ਬਾਤੇ ਸੁਣੇ, ਛੋੜੋ ਇਸਕੋ, ਦਫਾ ਕਰੋ ਔਰ ਬਾਤ ਸੁਣੇ। ਮੇਰੇ ਵਾਲੇ ਜੁਮਲਾ ਈਮਾਨ ਵਾਲਾ ਹੈ, ਬੜਾ ਦਰਦ ਵਾਲਾ ਜੁਮਲਾ, ਬਾਬਾ ਸੇ ਨਹੀਂ ਕਰਨਾ, ਬਸ ਬੈਠ ਜਾਏ। ਕਿਤਨਾ ਈਮਾਨ ਵਾਲਾ ਜੁਮਲਾ, ਇਹ ਬਾਤ ਬਤਾਨੇ ਲਗਾ ਬੇਟਾ, ਛੋੜੇ ਔਰ ਬਾਤੇ ਸੁਣੇ, ਮੇਰਾ ਚੰਨ ਕਿਤਨੀ ਬੜੀ ਕੀਮਤੀ ਬਾਤ ਕਰਨੇ ਲਗਾ, ਛੋੜੋ ਇਸ ਦੌਲਤ ਕੋ ਔਰ ਬਾਤ ਸੁਣੇ, ਧਿਆਨ ਸੇ ਮੇਰੇ ਸੇ, ਕਿਤਨੇ ਈਮਾਨ ਵਾਲੇ ਲੋਕ ਬੈਠੇ। ਆਜ ਕਾ ਬਾਦ ਇਨਸ਼ਾਅੱਲਾ ਦੁਨੀਆ ਬਦਲ ਦੇਗਾ ਤੁਹਾਰੀ, ਇਹ ਲਫ਼ਜ਼ ਸੁਣਨੇ ਵਾਲਾ ਹੈ। ਮੇਰੀਆਂ ਬੇਟੀਆਂ ਨੇ ਤੇ ਬੇਗਮ ਕਹਿੰਦੀ ਹੈ, ਇੰਨੇ ਖਰਚੇ, ਇੰਨੇ ਮਹਿੰਗੇ ਸੂਟ ਪਾਉਂਦੇ ਬੱਚੇ, ਤੇ ਮੈਂ ਇੱਕੋ ਹੀ ਗੱਲ ਜ਼ਿਹਨ 'ਚ ਰੱਖਦਾ ਹੁੰਦਾ ਕਿ ਬਾਪ ਦੇ ਘਰ 'ਚ ਮਾਲ ਨਾਲ ਖੁਸ਼ੀਆਂ, ਸੱਸਾਂ ਤੇ ਰੋਟੀਆਂ ਵੀ ਗਿਣ ਕੇ ਦਿੰਦੀਆਂ ਨੇ, ਸੱਸਾਂ ਆਟਾ ਵੀ ਮਿਣ ਕੇ ਦਿੰਦੀਆਂ, ਦੁੱਧ ਵੀ ਮਿਣ ਕੇ ਦਿੰਦੀ। ਅੱਜ ਮੈਂ ਤੁਹਾਨੂੰ ਇਹ ਕਹਾਂ, ਜਦ ਤੱਕ ਤੁਹਾਡੇ ਘਰ ਧੀ ਹੈ ਨਾ, ਇਹਦੀਆਂ ਰੀਝਾਂ ਪੂਰੀਆਂ ਕਰਿਆ ਕਰ, ਅੱਗੇ ਤੇ ਨਸੀਬਾਂ ਨਾਲ ਹੀ ਸੁੱਖ ਲੱਭਣੇ ਨੇ, ਤੇ ਆਪਣੇ ਘਰ ਤੇ ਬਾਦਸ਼ਾਹੀ ਕਰਾ, ਆਪਣੇ ਘਰ ਤੇ ਬਾਦਸ਼ਾਹੀ। ਐਨੀ ਕੁ ਧੀ ਨੂੰ ਐਸ਼ ਦੇ ਦੇ ਜੇ ਕਦੀ ਸੱਸ ਘਰ ਦੁੱਖ ਕੱਟਣਾ ਵੀ ਪਵੇ ਤੇ ਤੇਰੇ ਸੁੱਖ ਯਾਦ ਕਰਕੇ ਜ਼ਿੰਦਗੀ ਗੁਜ਼ਾਰ ਲੈ। ਕਿਆ ਕਿ ਮੈਂ ਪਿਓ ਦੇ ਘਰ ਹੀ ਬੜੇ ਸੁੱਖ ਵੇਖ ਲਏ ਸੀ। ਰਿੰਝ ਦੀਆਂ ਧੀਆਂ ਹੈਗੀਆਂ ਨੇ, ਸੱਸ ਸਹੁਰੇ ਦੇ ਘਰ ਜਾ ਕੇ ਅਗਰ ਕੋਈ ਦੁੱਖ ਮਿਲ ਵੀ ਜਾਏ ਤਾਂ ਆਉਂਦੀਆਂ, ਚੱਲ ਸੁੱਖ ਵੀ ਤਾਂ ਬੜੀ ਦੇਰ ਵੇਖਿਆ, ਅਤੇ ਚੱਲ ਮਾਂ ਪਿਓ ਨੂੰ ਨਹੀਂ ਦੱਸਣਾ ਕਿਤੇ ਮੇਰਾ ਪਿਓ ਨਾ ਦੁਖੀ ਹੋ ਜੀ। ਕਿਆ ਮੰਜ਼ਰ ਹੈ, ਹੱਲਾ ਬਾਬਾ ਜੀ ਸ਼ੁਐਬ ਬੈਠੇ ਨਾ, ਧੀਆਂ ਬੱਕਰੀਆਂ ਚਾਰਨ ਤੁਰ ਪਈਆਂ, ਅਤੇ ਪਹੁੰਚੀਆਂ ਕਿੱਥੇ, ਮਦੀਆਂ ਦੇ ਕੂਏ 'ਤੇ। ਜਨਾਬੇ ਸ਼ੁਐਬ ਦੀਆਂ ਬੇਟੀਆਂ ਬੱਕਰੀਆਂ ਚਾਰ ਦੀਆਂ ਪਈਆਂ ਨੇ, ਇੱਕ 8 ਦਿਨ ਦਾ ਪੈਦਲ ਸਫ਼ਰ ਕੀਤਾ ਏ, ਕਿਤੇ ਪਾਣੀ ਲੱਭਾ ਤੇ ਕਿਤੇ ਨਹੀਂ ਲੱਭਾ, ਕਿਤੇ ਮੀਰਾ ਵਾਛਾਂ ਛਿਲੀਆਂ ਨੇ, ਪੱਤੇ ਖਾ ਕੇ ਗੁਜ਼ਾਰਾ ਕੀਤਾ। ਪੁੱਤਰ ਗੱਲਾਂ ਨਾ ਕਰੋ ਪਲੀਜ਼, ਕੀ ਨਾਮ ਤੇਰਾ ਪੁੱਤਰ, ਤੁਸੀਂ ਇਸ ਕੰਮ ਲਈ ਆਏ ਹੋ, ਮੌਲਵੀ ਸਤਾਉਣਾ, ਬਸ ਸੁਣ ਤੁਹਾਨੂੰ ਅਲਟੀਮੇਟਮ ਹੈ। ਅੱਲਾਹੁ ਅਕਬਰ, ਅੱਲਾਹੁ, ਮੇਰੀਆਂ ਭੈਣਾਂ ਵੀ ਧਿਆਨ ਨਾ ਸੁਣ ਲੈਣ, ਮੇਰੇ ਵੇਰਵੇ ਧਿਆਨ ਨਾ ਸੁਣ ਲੈਣ, ਤੁਸੀਂ ਕੋਲ ਬੈਠੇ ਜੇ ਕਦੋਂ ਦੀ ਤਕਰੀਰ ਡਿਸਟਰਬ ਕਰਨ ਦੇ ਜੇ, ਲਫ਼ਜ਼ ਬੜਾ ਈਮਾਨ ਵਾਲਾ ਹੈ, ਇੱਕ ਇੱਕ ਲਫ਼ਜ਼ ਸੁਣਨਾ, ਕਿੰਨਾ ਮਜਮਾ ਆਰਾਮ ਨਾਲ ਸੁਣ ਰਿਹਾ ਹੈ, ਔਰ ਤੁਸਾਂ ਦੋ ਤਿੰਨਾਂ ਨੇ ਮੈਨੂੰ ਵਕਤ ਪਾਇਆ ਹੈ। ਲਫ਼ਜ਼ ਸੁਣਨ ਵਾਲਾ ਈਮਾਨ ਵਾਲਾ ਜੁਮਲਾ ਹੈ, ਮੇਰੀਆਂ ਭੈਣਾਂ ਵੀ ਧਿਆਨ ਨਾ ਸੁਣ ਲੈਣ, ਮੇਰੇ ਵੇਰਵੇ ਧਿਆਨ ਨਾ ਸੁਣ ਲੈਣ। ਹੁਣ ਦੱਸੋ ਵੀ ਮਦੀਆਂ ਦਾ ਕੂਆਂ ਤੇ ਪਿਓ ਦੀ ਚਾਰ ਦੀਵਾਰੀ ਇੱਕ ਤੇ ਨਹੀਂ ਨਾ, ਦੁਨੀਆਂ ਵਾਲਿਓ ਹੱਥ ਜੋੜਾਂਗਾ, ਪੁੱਤਰ ਨੂੰ ਘਰੋਂ ਕੱਢ ਵੀ ਲਈਏ ਰੋਲ ਖੁੱਲ ਕੇ ਪਲ ਜਾਂਦੇ ਨੇ, ਕਦੀ ਧੀ ਨੂੰ ਨਾ ਆਖੀ ਮੇਰੇ ਬੂਹੇ ਨਿਕਲ ਜਾ, ਇਹ ਜਿੱਥੇ ਰਵੇਗੀ ਇਸ ਤਰ੍ਹਾਂ ਦੇ ਡਾਕੂ ਉੱਥੇ ਵੀ ਮਿਲਣਗੇ, ਗਲੀ ਚ ਪਵੇਗੀ ਇਸ ਤਰ੍ਹਾਂ ਦੇ ਡਾਕੂ, ਵਰਕਸ਼ਾਪ ਚ ਜਾਏਗੀ ਇਸ ਤਰ੍ਹਾਂ ਦੇ ਡਾਕੂ, ਕਿਸੇ ਗੱਡੀ ਚ ਨੌਕਰੀ ਕਰੇਗੀ ਇਸ ਤਰ੍ਹਾਂ ਦੇ ਡਾਕੂ। ਧੀਆਂ ਨੂੰ ਕਦੀ ਨਹੀਂ ਕਹੀਦਾ ਕਿ ਮੇਰੇ ਘਰੋਂ ਨਿਕਲ ਜਾ। ਅੱਲਾਹੁ ਅਕਬਰ, ਬੜੇ ਦਰਦ ਵਾਲੇ ਜੁਮਲੇ ਨੇ, ਇਹਨਾਂ ਕਿੰਨਾ ਦੁਖੀ ਮੌਜੂ ਮੇਰੇ ਜ਼ੁੰਮੇ ਲਗਾ ਦਿੱਤਾ ਹੈ। ਮੈਨੂੰ ਆਉਂਦੇ ਸੀ 11 ਵਜੇ ਜਲਸਾ ਮੁੱਕ ਜਾਣਾ ਹੈ, 1 ਵਜ ਗਿਆ ਵੇ, ਮੈਨੂੰ ਆਖਰ 'ਤੇ ਟਾਈਮ ਦਿੱਤਾ, ਤੇਰਾ ਲਫ਼ਜ਼ ਸੁਣਿਆ ਜੇ ਧਿਆਨ ਨਾਲ, ਮੈਂ ਵੀ ਚੰਦ ਮਿੰਟ ਤੇਰੇ ਕੋਲ ਗੁਫ਼ਤਗੂ ਕਰਕੇ ਜਾਦੇ ਚਾਹਣੀ ਹੈ। ਮੇਰੀਆਂ ਭੈਣਾਂ ਵੀ ਹੁਣ ਧਿਆਨ ਨਾ ਸੁਣਨ, ਆਖਰੀ ਲਫ਼ਜ਼ ਨੇ ਪੱਲੇ ਬੰਨਿਆ ਜੇ, ਸਾਹਮਣੇ ਵੇਖਿਆ ਨਾ ਵਾਛਾਂ ਛਿਲੀਆਂ ਨੇ, ਰੰਗ ਪੀਲਾ ਪਿਆ ਹੈ, ਪੱਤੇ ਖਾ ਕੇ ਹੁਸਨ ਨਹੀਂ ਰਹਿੰਦਾ। ਨਬੀ ਮੂਸਾ ਜਵਾਨ ਹਜ਼ਰਤ, 8 ਦਿਨ ਦੇ ਭੁੱਖ ਪਿਆਸ ਨੇ ਨਬੀ ਦਾ ਰੰਗ ਉਡਾ ਦਿੱਤਾ। ਅੱਲਾ, ਇੱਥੇ ਮੈਂ ਜੁਮਲਾ ਕਵਾਂਗਾ ਨਾ, ਵੇਖਿਆ ਨਾ, ਉਹ ਦੋ ਜਵਾਨ ਬੀਬੀਆਂ ਖੜੀਆਂ ਤੇ ਬੱਕਰੀਆਂ ਭੁੱਖੀਆਂ, ਤਿੱਸੀਆਂ ਜੀਭਾਂ ਪੀਆਂ ਰਗੜਨ, ਬਣੀ ਇਸਰਾਇਲੀਆਂ ਨੇ ਆਪਣਾ ਪਾਣੀ ਪਿਆਇਆ ਤੇ ਬੋਕਾ ਵਿੱਚ ਸੁੱਟ ਦਿੱਤਾ। ਹੁਣ ਬੋਕਾ 20 ਬੰਦੇ ਲਾ ਕੇ ਕੱਢਦੇ ਸੀ, ਤੇ ਨਬੀ ਦੀਆਂ ਧੀਆਂ ਬੋਕਾ ਕਿਵੇਂ ਕੱਢ ਸਕਦੀਆਂ, ਤੇ ਪਤਾ ਕੀ ਮੂਸਾ ਨਬੀ ਵੇਖਿਆ, ਹੁਣ ਪਤਾ ਕੀ ਆਂਦੇ ਨੇ, ਆਂਦੇ ਨੇ ਕਾਲਾ ਮਾਂ ਖਤਬੁ ਕੁਮਾਂ, ਨੀ ਮੇਰੀ ਭੈਣੋ, ਜਵਾਨ ਬੀਬੀਆਂ ਦਾ ਇੱਥੇ ਕੀ ਕੰਮ ਹੈ, ਤੇ ਉਹ ਵੀ ਬੜੀਆਂ ਸਬਰ ਵਾਲੀਆਂ, ਆਂਦੀਆਂ ਵਾ ਅਬੂ ਨਾ ਸ਼ੈਖੁਨ ਕਬੀ,
ਆਂਦੀਆਂ ਵੀਰ ਇਹ ਸਾਰੇ ਮਰਦ ਨੇ ਅਸੀਂ ਔਰਤਾਂ ਏ ਵੀਰ ਸਾਡਾ ਕੋਈ ਨਹੀਂ ਤੇ ਬਾਪ ਉਂਝ ਬੁੱਢਾ ਏ ਆਂਦੀਆਂ ਨੇ ਤੁਸੀਂ ਰੋਈਆਂ ਕਿਉਂ ਜੇ ਆਂਦੀ ਵੇ ਵੀਰ ਸਾਨੂੰ ਅੱਜ ਤੱਕ ਪੁੱਛਣ ਵਾਲੀ ਕੋਈ ਨਹੀਂ ਉਹ ਕਿਸੇ ਦੀ ਧੀ ਕਿਸੇ ਕਰ ਕੰਮ ਕਰੇ ਤੂੰ ਪ੍ਰਾਹੁਣਾ ਗਿਆ ਵੇ ਉਹ ਤੇਰੇ ਅੱਗੇ ਰੋਟੀ ਰੱਖੇ ਜੇਬ ਵਿੱਚੋਂ ਪੈਸੇ ਕੱਢ ਕੇ ਉਹਨੂੰ ਦਿਆ ਕਰ ਅੱਲਾ ਕਿਤੇ ਮੇਰੀ ਜਮੀ ਇਹਦੀ ਜਗ੍ਹਾ ਤੇ ਨਾ ਖਲੋਜ ਸਵੇਰੇ ਸਰਦੀ ਵਿੱਚ ਕਿਸੇ ਦੀ ਧੀ ਤੇਰੇ ਘਰ ਪਾਂਡੇ ਮਾਂਜੇ ਉਹਨੂੰ ਨਾਲ ਬਿਠਾ ਕੇ ਰੋਟੀ ਖਵਾਇਆ ਕਰ ਆਪਣੀਆਂ ਧੀਆਂ ਕੰਬਲ ਵਿੱਚ ਬਿਠਾ ਕੇ ਤੇ ਫਿਰ ਉਹਦੇ ਕੋਲ ਕੰਮ ਕਰਾ ਕੇ ਉਹਨੂੰ ਰੋਟੀ ਬਾਅਦ ਚੋਂ ਦੇਵੇ ਉੱਤੇ ਉਹ ਵੀ ਵੇਖਦਾ ਜਿਹਦਾ ਫਰਸ਼ ਤੇ ਨਾ ਹੋਵੇ ਅਰਸ਼ੇ ਅਜ਼ੀਮ ਤੇ ਉਹਦਾ ਹੁੰਦਾ ਹੀ ਬੋਲੋ ਜਿਹਦਾ ਫਰਸ਼ ਤੇ ਨਾ ਹੋਵੇ ਉਹਦਾ ਅਰਸ਼ੇ ਅਜ਼ੀਮ ਤੇ ਹੁੰਦਾ ਇਹ ਕਿੰਨੇ ਬੰਦੇ ਵਿੱਚ ਬੈਠੇ ਨੇ ਸਾਡੇ ਘਰਾਂ 'ਚ ਕੰਮ ਕਰਨ ਵਾਲੀਆਂ ਹੁੰਦੀਆਂ ਅਸੀਂ ਉਹਨਾਂ ਨੂੰ ਰੋਟੀ ਵਧੀ ਘਟੀ ਦੇਣੇ ਰਾਤੀ ਸੁੱਤੀ ਬਾਦਸ਼ਾਹਜ਼ਾਦੀ ਦਿਨ ਚੜਿਆ ਹੋ ਫਕੀਰ ਗਈ ਵਾਰਸ ਨਾ ਕਰ ਮਾਨ ਵਾਰਸਾਂ ਦਾ ਰੱਬ ਬੇਵਾਰਸ ਕਰ ਮਾਰਦਾ ਏ ਭਰਾ ਮਰ ਜਾਵੇ ਉਹਦੇ ਪੁੱਤਰ ਨੂੰ ਇਹ ਨਾ ਕਿਹਾ ਕਰ ਮੇਰੀ ਦੁਕਾਨ ਤੇ ਕੰਮ ਕਰ ਤੇ ਤੈਨੂੰ ਤਨਖਾਹ ਦੇਵਾਂਗਾ ਉਹਨੂੰ ਸਕੂਲ ਭੇਜਿਆ ਕਰ ਜਿੱਥੇ ਆਪਣੇ ਜੰਮੇ ਜਾਂਦੇ ਕਿਉਂ ਮੇਰਾ ਪਰਮਾਤਮਾ ਨੇ ਕਾਪ ਕੱਖਾਂ ਦੀਆਂ ਕੁਲੀਆਂ ਰੈਲ ਖੜੀਆਂ ਉਹ ਚੂਨੇ ਗੱਚ ਹਵੇਲੀਆਂ ਟੈ ਜਾਂਦੀਆਂ ਦਿਨ ਔਖੜੇ ਸੌਖੜੇ ਲੰਘ ਜਾਂਦੇ ਉਹ ਗੱਲਾਂ ਆਪਣਿਆਂ ਦੀਆਂ ਹਮੇਸ਼ਾ ਯਾਦ ਰਹਿੰਦੀਆਂ ਕਹਿੰਦੇ ਨੇ ਪੱਕੇ ਭਾਂਡੇ ਟੁੱਟਦੇ ਨਹੀਂ ਹੱਥੀਂ ਲਾਏ ਮਾਲੀ ਬੂਟੇ ਪੁੱਟਦੇ ਨਹੀਂ ਉਹ ਖੂਨ ਦੇ ਰਿਸ਼ਤੇ ਛੁੱਟ ਜਾਂਦੇ ਨਹੀਂ ਯਾਰੀ ਦੇ ਰਿਸ਼ਤੇ ਟੁੱਟਦੇ ਨਹੀਂ ਅੱਜ ਖੂਨ ਦੇ ਰਿਸ਼ਤੇ ਕਿੰਨੇ ਨੇ ਭੈਣ ਮਰ ਜੇ ਨਾ ਤੇ ਮਾਮੇ ਪੁੱਤਰਾਂ ਨੂੰ ਆਉਂਦੇ ਨੇ ਭਰੇਵਿਓ ਮੇਰੀ ਦੁਕਾਨ 'ਤੇ ਟਾਕੀ ਟੁੱਕੀ ਮਾਰਿਆ ਕਰੋ ਤੁਹਾਡੇ ਘਰ ਮੈਂ ਰਾਸ਼ਨ ਰੂਸ਼ਨ ਘੱਲਦਾ ਕਰਾਂ ਇਹ ਲਾਹਨਤ ਪਾ ਇਹੋ ਜਿਹੇ ਰਾਸ਼ਨ 'ਤੇ ਇਹ ਤਾਂ ਨਾਸਰ ਮਦਨੀ ਕੋਲ ਵੀ ਨੌਕਰੀ ਕਰਦਾ ਅਤੇ ਮੈਂ ਵੀ ਤਨਖਾਹ ਦੇ ਦੇਣੀ ਸੀ ਸਵਾਦ ਅਤੇ ਤਾਸੀ ਮਾਮਾ ਬਣ ਕੇ ਵਿਖਾਉਂਦਾ ਕਿ ਮੇਰੀ ਭੈਣ ਦਾ ਜੰਮਿਆ ਪੁੱਤਰ ਉੱਥੇ ਸਕੂਲ ਜਾਣਾ ਜਿੱਥੇ ਮੇਰੇ ਜਾਂਦੇ ਨੇ ਉਹੋ ਹੀ ਕੱਪੜੇ ਪਵਾਉਣੇ ਨੇ ਤੈਨੂੰ ਜਿਹੜੇ ਮੇਰੇ ਪਾਉਂਦੇ ਅਤੇ ਜੇ ਦੁਕਾਨ ਦੀ ਟਾਕੀ ਮਰਵਾ ਕੇ ਤਨਖਾਹ ਦਿੱਤੀ ਤਾਂ ਕਿਸ ਕੰਮ ਦਾ ਫਿਰ ਤਾਂ ਉਹਦਾ ਸਕੂਲ ਵੀ ਗਿਆ ਅਤੇ ਉਹਦਾ ਮੁਸਤਕਬਲ ਵੀ ਗਿਆ ਆਹ ਕਿੰਨੇ ਬੈਠੇ ਨੇ ਆਪਣਾ ਅੱਜ ਦੀ ਤਕਰੀਰ ਪੱਲੇ ਪਾਉਣ ਲਈ ਕਿੰਨੇ ਤੁਹਾਡੇ 'ਚੋਂ ਯਾਰ ਬੈਠੇ ਨੇ ਕਿਸੇ ਦਾ ਯਾਰ ਮਰੇ ਅਤੇ ਜਾ ਕੇ ਕਿਸੇ ਦੇ ਸਿਰ 'ਤੇ ਹੱਥ ਰੱਖਦੇ ਜੇ ਪੁੱਤਰ ਘਬਰਾਉਣਾ ਨਹੀਂ ਤੇਰੀ ਫੀਸ ਮੈਂ ਦੇਵਾਂ ਕਿਹਾ ਜੇ ਕਦੀ ਕਿਸੇ ਨੇ ਸਿਰਫ ਇੰਨਾ ਹੀ ਉੱਤੋਂ ਮੂੰਹ ਰੱਖਣੀ ਰੱਖਦੇ ਨੇ ਸਿਰ 'ਤੇ ਹੱਥ ਰੱਖਿਆ ਸੀ ਤੁਹਾਡੇ ਸਿਰ 'ਤੇ ਫਿਰ ਉਹ ਯਤੀਮ ਜਵਾਨ ਹੋ ਜਾਂਦਾ ਕਦੀ ਰਿਸ਼ਤਾ ਪੁੱਛਣ ਹੀ ਨਹੀਂ ਕੋਈ ਆਇਆ ਭਨੇਵੀਂ ਜਵਾਨ ਹੋ ਜਾਂਦੀ ਹੈ ਮਾਮਾ ਕਦੀ ਰਿਸ਼ਤਾ ਪੁੱਛਣ ਬਲਕਿ ਉਲਟਾ ਕਹਿੰਦਾ ਨਹੀਂ ਮੇਰੀ ਬੁੜੀ ਨਹੀਂ ਮੰਨਦੀ ਫਿਰ ਅੱਲਾ ਨੇ ਤੈਨੂੰ ਮਰਦ ਨਹੀਂ ਬਣਾਇਆ ਫਿਰ ਤੈਨੂੰ ਅੱਲਾ ਨੂੰ ਔਰਤ ਬਣਾਉਣਾ ਚਾਹੀਦਾ ਸੀ ਤੇਰੇ ਵਰਗੇ ਮਰਦ ਦੁਨੀਆਂ 'ਚ ਹੋਣ ਹੀ ਨਾ ਜਿਹੜੇ ਭੈਣਾਂ ਦੇ ਭਰਾਵਾਂ ਨੂੰ ਕਹਿਣ ਕਿ ਮੇਰੀ ਬੁੜੀ ਨਹੀਂ ਮੰਨਦੀ ਔਰਤ ਦਾ ਕਿਆ ਕੰਮ ਹੈ ਮਰਦ ਦੇ ਫੈਸਲੇ 'ਤੇ ਆਪਣਾ ਫੈਸਲਾ ਬਰਕਰਾਰ ਰੱਖਣਾ ਬੋਲੋ ਕਹਿੰਦੇ ਨਹੀਂ ਕਿ ਕਹਿੰਦੇ ਅੱਜ ਕਿਤਨੇ ਮੁਸਲਮਾਨ ਬੈਠੇ ਨੇ ਆਪਣੇ ਅੰਦਰ ਜਾਂਕੋ ਕਰੋ ਮਿਹਰਬਾਨੀ ਤੁਮਹਲੇ ਜ਼ਮੀਂ ਪਰ ਖੁਦਾ ਮਿਹਰਬਾਨ ਗਾਰਸ਼ੇ ਬਰੀ ਪਰ ਆਹ ਕਿਤਨੇ ਮੁਸਲਮਾਨ ਭਰਾ ਬੈਠੇ ਜੇ ਆਪਣੇ ਅੰਦਰ ਜ਼ਰਾ ਜਾਂਕ ਲਈਏ ਕਿ ਅਸੀਂ ਕੀ ਕਰਨ ਆ ਕੁੜੀਆਂ ਮੁੰਡੇ ਰਾਤ ਨੂੰ ਫੋਨ 'ਤੇ ਗੱਲ ਕਰਨ ਇਹਨਾਂ ਦਾ ਬੈਲੈਂਸ ਮੁੱਕ ਜੇ ਨਾ ਇੱਕ ਦੂਜੇ ਨੂੰ ਰਾਤ ਮੈਸੇਜ ਕਰਦੇ ਨੇ ਸ਼ੇਅਰ ਕਰ ਦਿੰਦੇ ਭਾਵੇਂ ਉਹਨੇ ਮੰਗ ਕੇ ਕਿਸੇ ਕੋਲ 100 ਦਾ ਲੋਡ ਮੰਗਾਇਆ ਹੋਵੇ ਇਹਨਾਂ ਕੋਲ ਸਿੱਖ ਲਓ ਕਿ ਇਹ ਜਾਹਲ ਇਹ ਬੇਹਯਾ ਹੋ ਕੇ ਇੱਕ ਦੂਜੇ ਨਾਲ ਸਖਾਵਤ ਕਰਦੇ ਨੇ ਤੁਸੀਂ ਸਕੇ ਮਾਮੇ ਚਾਚੇ ਹੋ ਕੇ ਆਪਣੇ ਭਾਂਜਿਆਂ ਭਤੀਜਿਆਂ ਦੀ ਸਖਾਵਤ ਨਹੀਂ ਕਰਦੇ ਫਿਰ ਪਰਮਾਤ ਨੇ ਮਾਲਾ ਵਾਲੇ ਸਖੀ ਨਹੀਂ ਹੁੰਦੇ ਅਤੇ ਸਖੀਆਂ ਦੇ ਕੁੱਲ ਮਾਲ ਨਹੀਂ ਹੁੰਦੇ ਇੱਥੇ ਉੱਥੇ ਦੋਈ ਜਹਾਨੀ ਸਖੀ ਕਦੀ ਕੰਗਾਲ ਨਹੀਂ ਹੁੰਦੇ ਚਲੋ ਮੈਂ ਇੱਕ ਰਹਿ ਦਿੰਦਾ ਤੁਹਾਡੇ 'ਚ ਕਿੰਨੇ ਚਾਚੇ ਮਾਮੇ ਤਾਏ ਬੈਠੇ
कुरबानी का बकरा किया वे जिबा भरा मोए नए हो 6 महीने तो कभी वो पुत्रा फड़ के क्या वे मर्जी नाल गोश्त वंडो तो लवो घर भी लै जाओ कहिंदे ने मर्जी ना कोई लत फड़ के लै जाए कोई सिरी फड़ के लै जाए कोई बांह फड़ के लै जाए कोई रान फड़ के लै जाए बल्कि चाची चाचा कहिंदे ने बह जा तैनू वंडे आउंदा दवां पहलो सारा दिन वो काम कराउंदे बोलो पहलो वो काम कराउंदे उस छापर लिया उत फलानी शह लिया उत फलानी शह लिया कभी ढिड दे जमे भी ईद दिन पांडी बनाया ही वो तेन तोड़ के जवाब दिता अब्बा आपे ही लिया मैं खेलन चलना मैं फिरन चलना मैं कपड़े पाए ने मैं यारा ना चलना तेरे जमे तेन ईद दिन फिर जाते तू भरा दे यतीम बच्चे घर च पांडी बना के सारा दिन तो फिर इन्ना कुछ छापर च गोश्त देना जा घर लै जाना इन्ना कुछ छापर वो आंदा ताया मेरे को फ्रिज ही नहीं हैगी ते ताई फिर गुस्से जे मूंह आंदी है उत्थे रख दे वह भी तीजे दिन आंदी है लै जाओ कितने खराब ना हो जाए जां कोई लै ही ना जाए है सूर नहीं है तेरा कोई नहीं लगया तो यतीमां दा कोई लै चला ओए बोलो इंज दियां खंजीरनियां हैगियां ने कि नहीं हैगियां हुण ढिले पै गए जेड़ा यतीम दे माल दी इबादत नहीं करदा हजरत खिजर अलैहि सलाम कहंदे ने दीवार गरानी भी है बनानी भी है बोलो दीवार गरानी भी है मूसा नबी आंदे उन्हें सानू फोकी लस्सी नहीं पुछी उन्हां दी बस्ती च रिवाज नहीं कि परौने नूं रोटी खवाना बोलो अज में तुसीं परौने नूं रोटी खवाओ ना लागे बाल बहा देंदे जे ऐ को बिस्मिल्ला सुनो कि चलो कोई बोतल जोगे दे के जाए गए ना बोलो करदे ने फिर मसले पुछदे ने परौना पैसे दवे तो किन्नी बार इनकार करना चाहिए मैं पहली बार फड़ लेने चाहिए जिहड़ी तुहाडी नीयत है बोलो क्यों भी इमरान भी परौना पैसे देवे ते किन्नी बार इनकार करना चाहिए इत्थे मसला ना इधर वेख मेरे ध्यान कर इत्थों दे बालां नूं चमूने इन्ने लड़दे ने सोरे हस्पताल लजाया जिया ते बोलो बई ऐ प्रौणा आया वे वो पैसे देवे ते मौलवी जी किन्नी बार इनकार करना चाहिए मैं कह पहली बार फड़ लो किते ओ ही ना मुकर जाए आ भी ताड़ी नीयत जो है अच्छा जेड़े ना ना प्रौने बोलन भी ना देन उन्हां लागे ही सगो बाल कर देने आ ताड़े भतीजे नूं